ਜੀ ਸਾਰਿਆਂ ਨੂੰ ਤੁਹਾਡਾ ਆਪਣਾ ਮਨਜੀਤ ਆਲ ਰਾਊਂਡਰ ਅਤੇ ਹੁਣ ਖੜ੍ਹੇ ਹਾਂ ਘੱਗਰ ਨਦੀ ਜੋ ਕਿ ਹਰਿਆਣਾ 'ਚ ਪਿੰਡ ਹਾਰਨੀ ਖੁਰਦ ਅਤੇ ਇਹ ਉਹੀ ਘੱਗਰ ਨਦੀ ਹੈ ਜਿਹਨੇ ਪਿੱਛੇ ਜੇ ਸਾਰੇ ਹਰਿਆਣੇ ਪੰਜਾਬ ਨੂੰ ਵਕਤ ਪਾਇਆ ਹੋਇਆ ਅਤੇ ਹੁਣ ਕਣਕਾਂ ਦਾ ਟਾਈਮ ਹੈ ਕਣਕਾਂ ਬੀਜੀਆਂ ਗਈਆਂ ਅਤੇ ਇਹ ਜਿਹੜਾ ਇਹਦੇ 'ਚ ਫਾਣ ਹਰ ਵਾਰੀ ਹਰ ਸਾਲ ਜਦੋਂ ਝੋਨਾ ਆਉਂਦਾ ਹੈ ਝੋਨਾ ਲਾਉਂਦੇ ਨੇ ਲੋਕ ਉਹ ਵੇਖੋ ਉੱਧਰ ਹੁਣ ਤਾਂ ਸਰੋਂ ਦੀ ਖੇਤੀ ਅਤੇ ਜਾਂ ਕਣਕ ਦੀ ਖੇਤੀ ਹੁੰਦੀ ਪਰ ਇਹਦੀ ਖੁਦਾਈ ਨਹੀਂ ਹੁੰਦੀ ਅਤੇ ਜਿਵੇਂ ਇਹ ਸ਼ਾਂਤ ਹੋ ਗਈ ਉਵੇਂ ਕਿਸਾਨ ਸਾਰੇ ਸ਼ਾਂਤ ਹੋ ਕੇ ਬੈਠੇ ਨੇ ਹੁਣ ਵੀਰੇ ਬਹਿਣ ਦਾ ਟਾਈਮ ਨਹੀਂ ਇਹਦੀ ਸਰਕਾਰ ਅੱਗੇ ਅਪੀਲ ਕੀਤੀ ਜਾਵੇ ਸਾਰੇ ਕਿਸਾਨ ਯੂਨੀਅਨ ਭਾਵੇਂ ਪੰਜਾਬ ਵਾਲੇ ਨੇ ਭਾਵੇਂ ਹਰਿਆਣੇ ਵਾਲੇ ਮਿਲ ਕੇ ਆਪਾਂ ਇਹਦੀ ਖੁਦਾਈ ਬਾਰੇ ਗੱਲ ਕਰੀਏ ਅਤੇ ਜਿਹੜੀ ਖੁਦਾਈ ਹੋ ਸਕੇ ਅਤੇ ਨਾ ਹੀ ਫਸਲਾਂ ਨੂੰ ਨੁਕਸਾਨ ਹੋਏ ਅਤੇ ਨਾ ਹੀ ਘਰਾਂ ਨੂੰ ਨੁਕਸਾਨ ਹੋਏ ਜੋ ਤੁਸੀਂ ਪਿਛਲੀ ਵਾਰ ਵੇਖੇ ਕੀ ਹਾਲਾਤ ਹੋ ਗਏ ਸਨ ਪੰਜਾਬ 'ਚ ਵੀ ਵੇਖੇ ਸਨ ਜ਼ਿਆਦਾਤਰ ਪੰਜਾਬ 'ਚ ਹੋਏ ਸਨ ਘਰਾਂ ਦੇ ਅੰਦਰ ਪਾਣੀ ਵੜ ਗਿਆ ਸੀ ਡੰਗਰ ਵੀ ਕਈ ਡੁੱਬ ਕੇ ਮਰ ਗਏ ਸਨ ਅਤੇ ਜਿਹੜੇ ਪਸ਼ੂ ਜਿਹੜੇ ਬੱਚੇ ਸਨ ਉਹ ਵੀ ਵਿਚਾਰੇ ਛੱਤਾਂ 'ਤੇ ਸੌਂਦੇ ਸਨ ਅਤੇ ਸੱਪਾਂ ਦਾ ਅੱਡ ਖਤਰਾ ਬਣਿਆ ਰਹਿੰਦਾ ਸੀ ਅਤੇ ਆਪਾਂ ਹੁਣ ਚੁੱਪ ਕਰਕੇ ਨਾ ਬਹੀਏ ਅਤੇ ਇੱਕ ਵਾਰੀ ਫਿਰ ਸਰਕਾਰਾਂ ਅੱਗੇ ਭਾਵੇਂ ਪੰਜਾਬ ਦੀਆਂ ਭਾਵੇਂ ਹਰਿਆਣੇ ਦੀਆਂ ਅਪੀਲ ਕਰੀਏ ਸਾਰੀ ਕਿਸਾਨ ਯੂਨੀਅਨ ਇਕੱਠੇ ਹੋਈਏ ਅਤੇ ਇਹਦੀ ਖੁਦਾਈ ਬਾਰੇ ਗੱਲ ਕਰੀਏ ਜਿਹੜਾ ਆਉਣ ਵਾਲੇ 6 ਮਹੀਨਿਆਂ ਨੂੰ ਜਿਹੜੀ ਫਸਲ ਹੈ ਝੋਨੇ ਦੀ ਅਤੇ ਜਿਹੜਾ ਹੋਰ ਵੀ ਪਾਣੀ ਆਉਂਦਾ ਉਹ ਸਾਰਾ ਕਰੋਸ ਵਧੀਆ ਹੋ ਸਕੇ ਇਸ ਲਈ ਇਹਦੀ ਖੁਦਾਈ ਜ਼ਰੂਰੀ ਹੈ ਆਹ ਜਿਹੜਾ ਥਾਂ ਜਿੱਥੇ ਆਪਾਂ ਖੜ੍ਹੇ ਹਾਂ ਅਤੇ ਸਾਰਾ ਥਾਂ ਦੀ ਖੁਦਾਈ ਹੋ ਸਕੇ ਉਹ ਧਾਰ ਹੈ ਛੋਟੀ ਜਿਹੀ ਧਾਰ ਹੈ ਕੋਈ ਜ਼ਿਆਦਾ ਧਾਰ ਲੰਮੀ ਨਹੀਂ ਵੀ ਅਤੇ ਇਹਦਾ ਫਲਾਵ ਇਹਨੂੰ ਜ਼ਿਆਦਾ ਚਾਹੀਦਾ ਫਿਰ ਉਹ ਸਾਰੇ ਖੇਤਾਂ ਇੱਧਰ ਵਿਖਾਉਂਦੇ ਤੁਹਾਨੂੰ ਕਣਕ ਵੀ ਲੱਗੇ ਜਿੱਥੋਂ ਤੱਕ ਇਹਦਾ ਏਰੀਆ ਹੈ ਬਾਨੇ ਨਾਲ ਜ਼ੋਰ ਰਹਿ ਜਾਂਦੇ ਅਤੇ ਪੈਲੀਆਂ ਵਿੱਚ ਜਿਹੜੇ ਕਿਸਾਨਾਂ ਨੇ ਉਹ ਰਜਿਸਟਰੀਆਂ ਸਾਰੀਆਂ ਡੁੱਬ ਜਾਂਦੀਆਂ ਅਤੇ ਇਹ ਫੀਲ ਕਰਦੇ ਹਾਂ ਕਿ ਦੁਬਾਰਾ ਇਹਨੂੰ ਖੁਦਾਈ ਹੋ ਸਕੇ ਵੇਖੋ ਕਿੰਨੀ ਧਾਰ ਲੰਮੀ ਹੈ ਜਿੰਨੀ ਖੁਦਾਈ ਹੋਏਗੀ ਪਾਣੀ ਦੀ ਫਿਰ ਕੋਈ ਮੁਸ਼ਕਲ ਨਹੀਂ ਫਿਰ ਸਰਕਾਰਾਂ ਗੇੜੇ ਮਾਰਦੇ ਰਹਿੰਦੀਆਂ ਗੱਡੀਆਂ ਦੇ ਗੇੜੇ ਮਾਰਨਾ ਨਹੀਂ ਕੁਛ ਬਣਨਾ ਇਹਦੀ ਖੁਦਾਈ ਨਾਲ ਹੀ ਬਣਨਾ ਜਾਂ ਫਿਰ ਕਿਸਾਨਾਂ ਨੂੰ ਪਰਮਿਸ਼ਨ ਦਿੱਤੀ ਜਾਵੇ ਮਿੱਟੀ ਚੱਕਣ ਦੀ ਜਾਂ ਕੋਈ ਨਿਸ਼ਾਨੀਆਂ ਨਾਲ ਲਾਈਆਂ ਜਾਣ ਇੱਥੇ ਬਸ ਨਾੜੀ 'ਚ ਸਿਰਫ ਡੋਲੂ ਕਿਰਾਏ ਦੀ ਇਜਾਜ਼ਤ ਹੈ ਜੇ ਡੋਲੂ ਕਿਰਾਏ ਨਾਲ ਕਿੰਨੀ ਕੁ ਮਿੱਟੀ ਕੱਢ ਨਹੀਂ ਸਕਦੀ ਜੇ ਇਸ ਵੀ ਨਾਲ ਜਾਂ ਤਾਂ ਕੋਈ ਥਾਂ ਦਿੱਤਾ ਜਾਵੇ ਇਹ ਅਪੀਲ ਕਰਦੇ ਹਾਂ ਤਾਂ ਸਾਰੇ ਇਕੱਠੇ ਹੋ ਗਏ ਇਹਦੇ ਬਾਰੇ ਚਰਚਾ ਕਰੀਏ ਉਹ ਬਾਨੇ ਜਿਹੜੇ ਲੱਗੇ ਹੋਏ ਥੈਂਕ ਯੂ ਧੰਨਵਾਦ।